ये चौथी घटना है अग लगन की इस अंदोलन दे विच। और ये जिहड़ी चौथी घटना वापरी है इहदे विच दो तंबू सड़ के बिल्कुल सोआ होए ने। ठंडा भी इन्हां दे उत्ते आईआं, बारिशां भी इन्हां दे उत्ते आईआं, तूफान भी झले, लेकिन आ भी सारा कुछ हो रहा है। फ्रिज सड़ी है, कूलर सड़िया है, होर सारा समान मंजे गद्दे सब सड़ के सोआ होए ने। इन्हां लोकां दा हौसला, किसानां दा जिहड़ा जज्बा है वह एडा मजबूत है कि इत्थे बैठे ने वो इन्हां नाल गल होई है कि इहदे ते दुबारा इहनूं तैयार करना है। तो उन्होंने कहा भी कोई गल नहीं प्रधान जी, जेकर तैयार नहीं हुंदा दो दिन तो सानूं कोई चिंता नहीं, असी इस तरह बह के समां लंघा लांगे। चाहे जिन्ना मर्जी सरकार जोर ला ले, जो सरकार तो हुंदा कर ले, जो कोई विरोधी धिरां तो हुंदा कर लैण, लेकिन अंदोलन हारांगे नहीं। ये ना सोचो कि 200 का 500 के जथे नाल की होएगा, जो महीना भर दो महीने ये जथे चलने हैं तो अंदर जेलों के थान ही थोड़ा सरकार को कितने भाइए इन्हों। बीती रात टिकरी बार्डर से अचानक अग लगन नाल किसानों वालों बनाए गए आरजी घर सड़ के सवाह हो गए। सारे घटनाक्रम का जायजा लैन पहुंचे किसान आगू जगजीत सिंह डल्लेवाल ने कहा कि जथेबंदी वालों दोबारा घर बनाने हर संभव मदद की जाएगी। नाल ही डल्लेवाल ने कहा कि अग लगन के कारणों का फिलहाल पता नहीं लग सकिया। उन्हें शक जाहिर किया कि किसी की शरारत भी हो सकती है। तो अंदोलन करना कोई खेड नहीं। आ तुसी देख रहे हो ये चौथी घटना है अग लगन की इस अंदोलन दे विच। और ये जिहड़ी चौथी घटना वापरी है इहदे विच दो तंबू सड़ के बिल्कुल सोआ होए ने। इधरले पासे देखो आ बेचारियां ने तंबू बना के मोटरसाइकिल ठल्लिया है। ये इस वास्ते लिआंदा मोटरसाइकिल इत्थे कि सानू इधर उधर जाके कोई चीज़ लियानी, क्योंकि जो किसी थां ते आके रहिंदा है उत्थे घर बना के रहना पैंदा, सारे प्रबंध करने पैंदे है, और उहदे लई जिन्नियां घरे चीज़ां दी लोड़ आ उन्नियां चीज़ां दी इत्थे लोड़ पैंदी है। ये पूरे दे पूरे दो घर आ जिहड़े सड़ के सोआ होए ने। इधर तुहाडे सामने देखो किस तरीके दे नाल फ्रिज सड़ी है, कूलर सड़िया है, होर सारा समान मंजे गद्दे सब सड़ के सोआ होए ने। अजिहियां औखे घड़ियां दे विच वी अज किसान लंघ रहा है इस अंदोलन नूं जित्तण लई। ठंडा भी इन्हां दे उत्ते आईआं, बारिशां भी इन्हां दे उत्ते आईआं, तूफान भी झले, लेकिन आ भी सारा कुछ हो रहा है। ये जिहड़ी अग लगी है इहदे कई पक्ष ने अजे अज एड्डी छेती कोई ये गल कह देनी भी मैनूं लगदा वाजिब नहीं होएगी कि असी निराय नूं इसे ते लै जाइए कि इत्थे कोई जिहड़ी अग लगी है ये केवल एक शरारत आ, पर इहदे तों डिनाई भी नहीं कीता जा सकता, क्योंकि असी देखिआ है पिछले समें दे विच जदों सिंघू बॉर्डर ते जिस दिन अग लगी है उस दिन कोई हवा नहीं सी, कोई हनेरी नहीं सी, कोई कुछ नहीं सी। एक तंबू ते अग लगी, उस तों बाद अगे जा के वो दो तीन तंबू जल के सोआ होए ने, फिर जाके अगे अग लग जाती है और वह ती उस अग न कंट्रोल करते हैं लोग भज के जाके, फिर तीजे थान पर जाके अग लग जाती है वो कंट्रोल करते हैं, तो मगर जाके फैक्ट्री के बालन के अग लग जाती है। तो यह लोगों के एक तरह का दहशत का माहौल भी बनाने की कोशिश की जा रही है, योदा हिस्सा भी हो सकती है। पर इन लोगों का हौसला, किसानों का जोड़ा जज्बा है वह एडा मजबूत है कि इतने बैठे ने वो इन्हों गल हुई है कि ये दोबारा इन तैयार करना। तो उन्होंने कहा भी कोई गल नहीं प्रधान जी, जेकर तैयार नहीं हुंदा दो दिन तो सानू कोई चिंता नहीं, असी इस तरह बह के समां लंघा लांगे। बाकी असी एक परिवार के तौर पर रह रहे हैं, एक पिंड बना के रह रहे हैं, एक दूसरे के तंबू के बह के भी असी एक दो दिन एक दो रात लंघा सकते हैं, असी सारे रल मिल के अंदोलन कर रहे हैं, ये लोगों का जज्बा है। सो दोस्तों इस अंदोलन नूं ये बहुत बड़ी लोगों की देन है, बहुत बड़िया कुर्बानियां लै रहा है अंदोलन। अज तक साडा इत्थे इस अंदोलन दे विच लगभग पौने 600 किसान आपदियां जानां वार चुक्या है, पर इन्ना कुछ होण दे बावजूद सरकार दी कन्न ते जूं ना सरकणी और साडे एग्रीकल्चर मिनिस्टर वल्लों बार बार ये बयान आउणा कि जी खेती कानूनां नूं छड के होर मसलियां ते साडे नाल जिहदे जी करदा गल कर लैण, होर प्रपोजल ते गल कर लैण,
ਇਹ ਇਸ ਅੰਦੋਲਨ ਪ੍ਰਤੀ ਗੈਰ ਸੰਜੀਦਗੀ ਗੈਰ ਜ਼ਿੰਮੇਵਾਰਾਨਾ ਬਿਆਨ ਨੇ ਸਾਡੀਆਂ ਸਰਕਾਰਾਂ ਦੇ, ਇਹ ਤੁਸੀਂ ਸਮਝਣਾ, ਆਪਾਂ ਸਾਰਿਆਂ ਨੇ ਸਮਝਣਾ। ਸੋ ਇਸ ਕਰਕੇ ਵੀਰੋ, ਇਹ ਅੰਦੋਲਨ ਤੁਹਾਡਾ ਹੈ। ਅਸੀਂ ਜਿਹੜੇ ਲੋਕ ਆ ਇੱਥੇ ਬੈਠ ਕੇ ਅੰਦੋਲਨ ਲੜ ਰਹੇ ਹਾਂ, ਤੁਸੀਂ ਦੇਖ ਰਹੇ ਹੋ ਬਜ਼ੁਰਗ ਜਿਹੜੇ 70-70 ਸਾਲ ਦੇ, 80-80 ਸਾਲ ਦੀ ਉਮਰ ਦੇ ਬਜ਼ੁਰਗ ਇੱਥੇ ਅੰਦੋਲਨ ਲੜ ਰਹੇ ਨੇ, ਤੁਹਾਡੀ ਖਾਤਰ ਲੜ ਰਹੇ ਹੈ। ਇਹ ਆਪਣੇ ਬੱਚਿਆਂ ਦੀ ਜ਼ਮੀਨ ਬਚਾਉਣ ਦੀ ਖਾਤਰ ਲੜ ਰਿਹਾ ਹੈ, ਆਪਣੀਆਂ ਨੋਹਾਂ ਧੀਆਂ ਦੀ ਇੱਜ਼ਤ ਦੀ ਖਾਤਰ ਲੜ ਰਿਹਾ। ਸੋ ਇਸ ਕਰਕੇ ਇਸ ਅੰਦੋਲਨ ਨੂੰ ਆਪਣਾ ਅੰਦੋਲਨ ਸਮਝਣਾ, ਆਪਣਾ ਅੰਦੋਲਨ ਸਮਝਦਿਆਂ ਸਫਲਤਾ ਦੇ ਮੁਕਾਮ ਤੱਕ ਲੈ ਕੇ ਜਾਣਾ, ਹਰ ਹਾਲ ਦੇ ਵਿੱਚ ਜਿੱਤਣਾ ਇਹ ਅੰਦੋਲਨ, ਚਾਹੇ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲਏ, ਜੋ ਸਰਕਾਰ ਤੋਂ ਹੁੰਦਾ ਕਰ ਲਏ, ਜੋ ਕੋਈ ਵਿਰੋਧੀ ਧਿਰਾਂ ਤੋਂ ਹੁੰਦਾ ਕਰ ਲੈਣ, ਲੇਕਿਨ ਅੰਦੋਲਨ ਹਾਰਾਂਗੇ ਨਹੀਂ। ਇੱਥੋਂ ਪੱਲੇ ਝਾੜ ਕੇ ਨਹੀਂ ਵਾਪਸ ਜਾਵਾਂਗੇ, ਇੱਥੋਂ ਜਿੱਤ ਕੇ ਜਾਵਾਂਗੇ। ਜ਼ਮੀਨ ਸਾਡੀ ਹੈ, ਸਾਡੀ ਜ਼ਮੀਨ ਦੀ ਖਾਤਰ ਸਾਨੂੰ ਮਰਨਾ ਵੀ ਪਵੇ, ਅਸੀਂ ਪਿੱਛੇ ਨਹੀਂ ਹਟਣਾ। ਸਾਡੀ ਇਹ ਲੜਾਈ ਹੈ, ਇਹਦੇ 'ਤੇ ਜਿਸ ਜਜ਼ਬੇ ਦੇ ਨਾਲ ਸਾਡੇ ਕਿਸਾਨ, ਸਾਡੇ ਬਜ਼ੁਰਗ, ਸਾਡੇ ਵੀਰ ਬੈਠੇ ਹੈ, ਇਹ ਤਕੜੇ ਹੋ ਕੇ, ਹੋਰ ਤਕੜੇ ਹੋ ਕੇ ਨਿਕਲਣਗੇ। ਇਹਨਾਂ ਦੇ ਹੌਸਲੇ ਹੋਰ ਤਕੜੇ ਹੈ। ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ 22 ਤਰੀਕ ਨੂੰ ਪਾਰਲੀਮੈਂਟ ਵੱਲ ਕੂਚ ਕਰਨਾ, ਜਥੇ ਬਣਾ ਕੇ ਜਾਣਾ, ਉਹ ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪੂਰੀ ਤਰ੍ਹਾਂ ਡਿਸਿਪਲਿਨਡ ਵੇ ਦੇ ਨਾਲ, ਇੱਕ ਵਿਉਂਤਬੰਦੀ ਦੇ ਨਾਲ, ਕਿਉਂਕਿ ਸਰਕਾਰ ਨੂੰ ਭਾਜਣਾ ਪਾਉਣੀਆਂ, ਸਰਕਾਰ ਨੂੰ ਅਗਰ ਹਰਾਉਣਾ ਹੈ ਤਾਂ ਇਹ ਨਾ ਸੋਚੋ ਕਿ 200 ਦਾ 500 ਦੇ ਜਥੇ ਨਾਲ ਕੀ ਹੋਏਗਾ। ਜਦੋਂ ਮਹੀਨਾ ਭਰ, ਦੋ ਮਹੀਨੇ ਇਹ ਜਥੇ ਚੱਲਣੇ ਆ, ਤਾਂ ਅੰਦਰ ਜੇਲ੍ਹਾਂ ਦੇ ਵਿੱਚ ਥਾਂ ਨਹੀਂ ਥਾਉਣਾ ਸਰਕਾਰ ਨੂੰ, ਕਿੱਥੇ ਭਾਈਏ ਇਹਨਾਂ ਨੂੰ। ਔਰ ਉਹ ਅੰਦੋਲਨ ਹੋਏਗਾ ਪਿਆਰਿਓ, ਤੁਹਾਡੀ ਆਹ ਬਾਰਿਸ਼ਾਂ ਦੇ ਵਿੱਚ ਤੁਹਾਡੀ ਰਾਖੀ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ, ਤੁਸੀਂ ਜੇਲ੍ਹ 'ਚ ਬੈਠੇ ਹੋਵੋਗੇ, ਤੁਹਾਡੀ ਰੋਟੀ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਅਗਰ ਤੁਸੀਂ ਜੇਲ੍ਹ 'ਚ ਬੈਠੇ ਹੋ, ਕੋਈ ਬਿਮਾਰ ਹੁੰਦਾ, ਤਾਂ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਕਿੰਨੀ ਵੱਡੀ ਗੱਲ ਹੈ ਕਿ ਸਾਰੇ ਦੇ ਸਾਰੇ ਪ੍ਰਬੰਧ ਸਰਕਾਰ ਨੂੰ ਕਰਨੇ ਪੈਣਗੇ, ਔਰ ਤੁਸੀਂ ਉਹਦੇ ਵਿੱਚ ਬੈਠੇ ਅੰਦੋਲਨ ਕਰ ਰਹੇ ਹੋਵੋਗੇ। ਉਹ ਅੰਦੋਲਨ ਕਰਾਂਗੇ ਜਿਹਦੇ ਨਾਲ ਸਰਕਾਰ ਨੂੰ ਭਾਜਣਾ ਪਾ ਦਈਏ। ਸੋ ਸਾਡੀ ਇਸ ਅੰਦੋਲਨ ਨੂੰ ਸਫਲ ਬਣਾਉਣ ਲਈ ਆਪਾਂ ਸਾਰਿਆਂ ਨੇ ਸ਼ਾਂਤੀਪੂਰਵਕ ਢੰਗ ਦੇ ਨਾਲ ਇਸ ਪ੍ਰੋਟੈਸਟ ਨੂੰ ਸਿਰੇ ਚੜ੍ਹਾਉਣਾ ਹੈ। ਔਰ ਬਾਕੀ ਤੁਹਾਨੂੰ ਪਤਾ ਹੈ ਕਿ ਸਰਕਾਰ ਜਿਹੜੀ ਭਾਸ਼ਾ ਸਮਝਦੀ ਹੈ, ਉਹ ਵੀ ਮਿਸ਼ਨ ਤਿਆਰ ਹੋ ਚੁੱਕਿਆ, ਮਿਸ਼ਨ ਯੂਪੀ, ਮਿਸ਼ਨ ਉੱਤਰਾਖੰਡ, ਉੱਥੇ ਵੀ ਜਾਵਾਂਗੇ, ਉੱਥੋਂ ਦੇ ਕਿਸਾਨਾਂ ਨੂੰ ਅਵੇਅਰ ਕਰਾਂਗੇ, ਕਿਸਾਨਾਂ ਨੂੰ ਜਾਗਰਿਤ ਕਰਾਂਗੇ, ਇਹਨਾਂ ਦੀ ਨੀਅਤ, ਇਹਨਾਂ ਦੀ ਨੀਤੀ ਦੇ ਬਾਰੇ ਕਿਸਾਨਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਇਹ ਮੋਦੀ ਇਹ ਕਹਿੰਦਾ ਰਿਹਾ ਕਿ ਮੈਂ ਦੇਸ਼ ਨਹੀਂ ਝੁਕਣੇ ਦੂੰਗਾ, ਮੈਂ ਦੇਸ਼ ਨਹੀਂ ਵਿਕਣੇ ਦੂੰਗਾ, ਐਸੀਆਂ ਗੱਲਾਂ ਕਰਨ ਵਾਲਾ ਪ੍ਰਧਾਨ ਮੰਤਰੀ ਅੱਜ ਸਾਰੇ ਦਾ ਸਾਰਾ ਦੇਸ਼ ਵੇਚਣ 'ਤੇ ਤੁਰਿਆ ਹੋਇਆ ਹੈ। ਸਾਡੀ ਏਅਰਪੋਰਟ ਵੇਚਤੇ, ਸਾਡੀ ਰੇਲਵੇ ਵੇਚਤੀ, ਸਾਡਾ LIC ਦਾ ਵੱਡਾ ਅਦਾਰਾ ਵੇਚਤਾ, ਸਾਡਾ ਕਿੱਡਾ ਵੱਡਾ ਕਮਿਊਨੀਕੇਸ਼ਨ ਸਿਸਟਮ ਸੀ, ਉਹ ਸਾਰੇ ਦਾ ਸਾਰਾ ਬਰਬਾਦ ਕਰਤਾ ਇਹਨਾਂ ਨੇ। ਸੋ ਦੋਸਤੋ, ਦੇਸ਼ ਨਾ ਵਿਕਣੇ ਦੂੰਗਾ ਵਾਲੀ ਗੱਲ ਤਾਂ ਖਤਮ ਹੋ ਗਈ, ਉਹ ਤਾਂ ਇਹਨਾਂ ਨੇ ਵੇਚਤਾ। ਜਿਹੜੀ ਗੱਲ ਝੁਕਣੇ ਨੂੰ ਨਾ ਦੇਊਂਗਾ ਵਾਲੀ ਗੱਲ ਸੀ, ਉਹਦੇ 'ਚ ਤੁਸੀਂ ਅੰਦਾਜ਼ਾ ਲਾ ਲਿਓ ਇੱਕ ਮਾੜੀ ਜਿਹੀ ਗੱਲ ਤੋਂ ਕਿ ਇਹਨਾਂ ਦੇ ਆਉਣ ਤੋਂ ਪਹਿਲਾਂ, ਇਹਨਾਂ ਦੇ ਸੱਤਾ 'ਤੇ ਆਉਣ ਤੋਂ ਪਹਿਲਾਂ ਦੇਸ਼ ਵਿਕਾਸ ਦੇ ਪੱਖੋਂ 5ਵੇਂ ਨੰਬਰ 'ਤੇ ਸੀ, ਅੱਜ ਦੇਸ਼ 164ਵੇਂ ਨੰਬਰ 'ਤੇ ਖੜ੍ਹਾ ਸਾਡਾ, ਇੰਨਾ ਪਛੜ ਗਏ ਅਸੀਂ, ਇਹ ਇਹਨਾਂ ਦੀ ਦੇਣ ਹੈ। ਸੋ ਮੇਰੇ ਵੀਰੋ, ਇਹ ਦੱਸਾਂਗੇ ਆਪਾਂ ਪੂਰੇ ਦੇਸ਼ ਨੂੰ, ਦੱਸਾਂਗੇ ਜਿਸ ਤਰ੍ਹਾਂ 5 ਸਟੇਟਾਂ ਦੇ ਵਿੱਚ ਇਹਨਾਂ ਦੀ ਗੋਡੀ ਲਵਾਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਇਹਨਾਂ ਦੀ ਗੋਡੀ ਲਵਾਵਾਂਗੇ। ਇਹੀ ਇਹ ਭਾਸ਼ਾ ਸਮਝਦੇ ਨੇ, ਇਸੇ ਭਾਸ਼ਾ ਦੇ ਵਿੱਚ ਇਹਨਾਂ ਨੂੰ ਜਵਾਬ ਦੇ ਕੇ ਅੰਦੋਲਨ ਜਿੱਤ ਕੇ ਜਾਵਾਂਗੇ, ਕਾਨੂੰਨ ਰੱਦ ਕਰਵਾ ਕੇ ਜਾਵਾਂਗੇ, ਚਾਹੇ ਇਹ ਵਾਪਸ ਰੱਦ ਕਰ ਦੇਣ, ਚਾਹੇ ਫਿਰ ਦੂਜੀ ਸਰਕਾਰ ਆ ਕੇ ਰੱਦ ਕਰ ਦੇਵੇ। ਜਿੰਨਾ ਚਿਰ ਕਾਨੂੰਨ ਰੱਦ ਨਹੀਂ ਹੁੰਦੇ, ਉਹਨਾਂ ਚਿਰ ਪਿੱਛੇ ਨਹੀਂ ਹਟਣਾ, ਇੱਕਜੁੱਟ ਹੋ ਕੇ ਰਹੋ। ਆਹ ਕੋਈ ਗੱਲਾਂ ਨਹੀਂ ਹੈ, ਅੱਗ ਲਾ ਦਿੱਤੀ ਜਾਂ ਲੱਗ ਗਈ, ਇਹ ਸਮੱਸਿਆਵਾਂ ਨੇ, ਇਹਨੂੰ ਲੜਾਈ ਵੀ ਕਹਿਣਾ ਅੱਜ ਵਾਜਬ ਨਹੀਂ ਗਾ ਕਿ ਲਾਤੀ, ਕਿਉਂ? ਕਿਉਂਕਿ ਰਾਤ ਕੱਲ੍ਹ ਹਨੇਰੀ ਵਗੀ ਹੈ, ਹਨੇਰੀ ਦੇ ਵਿੱਚ ਅੱਗ ਦਾ ਕੋਲਾ ਬਹੁਤ ਦੂਰੋਂ ਆ ਜਾਂਦਾ ਹੈ। ਇੱਥੇ ਸਾਰੇ ਸੱਭਿਆਚਾਰ ਦੇ ਲੋਕ ਬੈਠੇ ਨੇ, ਸਾਰੀ ਤਰ੍ਹਾਂ ਦੇ ਵੀਰ ਬੈਠੇ ਨੇ, ਕਿਉਂਕਿ ਉਹ ਟਾਈਮ ਲੰਗਰ ਤਿਆਰ ਕਰਨ ਦਾ ਵੀ ਸੀ, ਹੋ ਸਕਦਾ ਕਿਸੇ ਲੰਗਰ ਦੇ ਵਿੱਚੋਂ ਅੱਗ ਦਾ ਕੋਲਾ ਨਿਕਲ ਕੇ ਬੁੜ ਕੇ ਹਵਾ ਦੇ ਨਾਲ, ਹਵਾ ਦਾ ਸਹਾਰੇ ਨਾਲ ਇੱਥੇ ਆ ਗਿਆ ਹੋਵੇ, ਕਿਸੇ ਕਾਰਨ ਕੋਈ ਜਿਹੜੀ ਘਟਨਾ ਵਾਪਰੀ ਹੈ ਉਹ ਵਾਪਰ ਗਈ ਹੈ। ਇਹਨੂੰ ਝੱਲਾਂਗੇ, ਇਹਨੂੰ ਸਹਿਣ ਕਰਾਂਗੇ, ਸਾਡੇ ਇਹਨਾਂ ਵੀਰਾਂ ਦੀ ਅਸੀਂ ਮਦਦ ਕਰਾਂਗੇ, ਅਸੀਂ ਨਾਲ ਖੜ੍ਹੇ ਸਾਡੇ ਵੀਰਾਂ ਦੇ, ਬਿਲਕੁਲ ਸੇਮ ਉਦੋਂ ਵਧੀਆ ਘਰ ਇਹਨਾਂ ਨੂੰ ਦੁਬਾਰਾ ਬਣਾ ਕੇ ਦੇਵਾਂਗੇ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਇਸ ਲਈ ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਰਹਿਣਾ ਹੈ। ਜੈ ਜਵਾਨ, ਜੈ ਕਿਸਾਨ, ਜਿੰਦਾਬਾਦ, ਜਿੰਦਾਬਾਦ। ਦੱਸ ਦੇ ਕਿ ਟਿਕਰੀ ਬਾਰਡਰ 'ਤੇ ਲੱਗੀ ਅੱਗ ਦੇ ਕਾਰਨ ਕਿਸਾਨਾਂ ਦੇ 2 ਤੰਬੂ ਸੜ ਕੇ ਸੁਆਹ ਹੋ ਗਏ ਨੇ, ਤੰਬੂਆਂ 'ਚ ਪਿਆ ਸਮਾਨ ਵੀ ਪੂਰੀ ਤਰ੍ਹਾਂ ਸੜ ਗਿਆ ਹੈ, ਪਰ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਿਊਰੋ ਰਿਪੋਰਟ, D5 ਚੈਨਲ, ਪੰਜਾਬੀ।
45 चैनल पंजाबी पुणे सब्सक्राइब करो, बेल आइकन पे क्लिक करो। बाणी गुरु गुरु है बाणी विच बाणी अमृत सारे ज्ञानी साहब सिंह जी शाहबाद मारकंडा वाले नाल करो सिद्धी गलबात ते जानो गुरबाणी दे अर्थ। रोजाना पाठ करन वाले ए प्रोग्राम जरूर देखण ते गुरु साहब दीआं असीसां दे पात्र बनन। देखना ना भुलना साडा खास प्रोग्राम गुरबाणी ज्ञान ऐतवार सवेरे 7 तों 8 बजे तक D5 चैनल पंजाबी ते।